ਸਲੋਕ ਮਹਲਾ 4 ਜੋ ਨਿੰਦਾ ਕਰੇ ਸਤਗੁਰ ਪੂਰੇ ਕੀ ਸੋ ਔਖਾ ਜਗ ਮਹਿ ਹੋਇਆ ਨਰਕ ਕੋਰ ਦੁਖ ਖੂ ਹਾਏ ਓਥੈ ਪਕੜੋ ਹੋ ਟੋਇਆ ਕੂਕ ਪੁਕਾਰ ਕੋ ਨਾ ਸੁਣਾਏ ਓਹ ਔਖਾ ਹੋਏ ਹੋਏ ਰੋਇਆ ਉਨ ਹਾਲਤ ਪਾਲਤ ਸਭ ਗਵਾਇਆ ਲਾਹਾ ਮੂਲ ਸਭ ਖੋਇਆ ਉਹ ਤੇਲੀ ਸੰਦਾ ਬਲਦ ਕਰ ਅਨਿਤ ਭਲ ਕੇ ਉਠ ਪ੍ਰਭ ਜੋਇਆ ਹਰ ਬੀਖੈ ਸੁਣੈ ਨਿਥ ਸਭ ਕਿਛ ਤਿੱਦੂ ਕਿਛ ਗੁਜਾ ਨਾ ਹੋਇਆ ਜੈਸਾ ਬੀਜੇ ਸੂ ਲੁਣਾ ਜਿਹਾ ਪੁਰਬ ਕੇ ਨੈ ਬੋਇਆ ਜੇ ਸਿਰਪਾ ਕਰੇ ਪ੍ਰਭ ਆਪਣੀ ਤਿਸ ਸਤਗੁਰ ਕੀ ਚਰਨ ਧੋਇਆ ਗੁਰ ਸਤਗੁਰ ਪਿਛਾਇ ਤਰ ਗਇਆ ਜਿਉ ਲੋਹਾ ਕਾਠ ਸੰਗੋਇਆ ਜਨ ਨਾਨਕ ਨਾਮ ਧਿਆਏ ਤੂੰ ਜਪ ਹਰ ਹਰ ਨਾਮ ਸੁਖ ਹੋਇਆ ਮਹਲਾ ਚੌਥਾ ਵਡ ਭਾਗੀਆਂ ਸੁਹਾਗਣੀ ਜਿਨ੍ਹਾਂ ਗੁਰਮੁਖ ਮਿਲਿਆ ਹਰ ਰਾਈ ਅੰਤਰ ਜੋਤ ਪ੍ਰਗਾਸੀਆ ਨਾਨਕ ਨਾਮ ਸਮਾਈ ਪੌੜੀ ਇਹੋ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ ਗੋਹਜ ਰਤਨ ਵਿੱਚ ਲੋਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ ਸਭ ਆਤਮ ਰਾਮ ਪਛਾਣਿਆ ਤਾਂ ਇੱਕ ਰਵਿਆ ਇੱਕੋ ਊਤ ਪੋਤ ਇੱਕ ਦੇਖਿਆ ਇੱਕ ਮੰਨਿਆ ਇੱਕੋ ਸੁਣਿਆ ਸਰਬਨ ਸਰੂਪ ਜਨ ਨਾਨਕ ਨਾਮ ਸਲਾਹੇ ਤੂੰ ਸੱਚ ਸੱਚੇ ਸੇਵਾ ਤੇਰੀ ਹੋਤ ਸਲੋਕ ਮਹਲਾ ਚੌਥਾ ਸਾਵਰਸ ਤਿੰਨ ਕੈ ਹਿਰਦੈ ਹਾਂ ਜਿਨ ਹਰ ਬਸਿਆ ਮਨ ਮਾਹੀ ਹਰ ਦਰਗਹ ਤੇ ਮੁਖ ਉਜਲੇ ਤਿੰਨ ਕਉ ਸਭ ਦੇਖਣ ਜਾਹੀ ਜਿਨ ਨਿਰਭਉ ਨਾਮ ਧਿਆਇਆ ਤਿੰਨ ਕਉ ਪਾਉ ਕੋਈ ਨਾਹੀ ਹਰ ਊਤਮ ਤਿੰਨੀ ਸਰੀਵਿਆ ਜਿਨ ਕਉ ਧੁਰ ਲਿਖਿਆ ਆਹੀ ਇਹ ਹਰ ਦਰਗਹ ਪੈ ਨਾ ਆਈਆ ਹੈ ਜਿਨ ਹਰ ਬੁੱਠਾ ਮਨ ਮਾਹੀ ਓਏ ਆਪ ਤਰੇ ਸਭ ਕੁਟੰਬ ਸਿਉ ਤਿਨ ਪਿਛਾ ਸਭ ਜਗਤ ਛਡਾਹੀ ਜਨ ਨਾਨਕ ਕਾਉ ਹਰ ਮੇਲ ਜਨ ਤਿਨ ਬੇਖ ਬੇਖ ਹਮ ਜੀਵਾਹੀ ਮਹਲਾ ਚੌਥਾ ਸਾਧਾਰਤੀ ਭਈ ਹਰੀਆਵਲੀ ਜਿਥੈ ਮੀਰਾ ਸਤਗੁਰ ਬੈਠਾ ਆਈ ਸੇ ਜੰਤ ਭਏ ਹਰੀਆਵਲੇ ਜਿਨਨੀ ਮੀਰਾ ਸਤਗੁਰ ਦੇਖਿਆ ਜਾਏ ਧੰਨ ਧੰਨ ਪਿਤਾ ਧੰਨ ਧੰਨ ਕੁੱਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਈ ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ ਆਪ ਤਰਿਆ ਜਿਨਨੀ ਡੇਠਾ ਤਿੰਨਾ ਲੈ ਛਡਾਈ ਹਰ ਸਤਗੁਰ ਮੇਲੋ ਦਇਆਕਾਰ ਜਨ ਨਾਨਕ ਤੋਵਾਏ ਪਾਈ ਪੌੜੀ ਸਚ ਸਚਾ ਸਤਗੁਰ ਅਮਰ ਹੈ ਜਿਸ ਅੰਦਰ ਹਰ ਉਰ ਤਾਰਿਆ ਸੱਚ ਸੱਚਾ ਸਤਗੁਰੂ ਪੁਰਖ ਹੈ ਜਿਨ ਕਾਮ ਕਰੋਧ ਬਿਖ ਮਾਰਿਆ ਜਾਂ ਡਠਾ ਪੂਰਾ ਸਤਗੁਰੂ ਤਾਂ ਅੰਦਰੋਂ ਮਨ ਸਾਧਾਰਿਆ ਬਲਿਹਾਰੀ ਗੁਰ ਆਪਣੇ ਸਦਾ ਸਦਾ ਕੁੰਮਬਾਰਿਆ ਗੁਰਮੁਖ ਜੀਤਾ ਮਨਮੁਖ ਹਾਰਿਆ ਸਲੋਕ ਮਹਲਾ 4 ਕਰ ਕਿਰਪਾ ਸਤਗੁਰ ਮੇਲਿਓ ਨ ਮੁਖ ਗੁਰਮੁਖ ਨਾਮ ਧਿਆਏ ਸੀ ਸੋ ਕਰੇ ਜੇ ਸਤਗੁਰ ਭਾਵਸੀ ਗੁਰ ਪੂਰਾ ਘਰੀ ਵਸਾਏ ਸੀ ਜਿਨ ਅੰਦਰ ਨਾਮ ਨਿਧਾਨ ਹਐ ਤਿਨ ਕਾ ਭਉ ਸਭ ਗਵਾਏ ਸੀ ਜਿਨ ਰਖਣ ਕਉ ਹਰ ਆਪ ਹੋਇ ਹੋਰ ਕੀਤੀ ਝਖ ਝਖ ਜਾਏ ਸੀ ਜਨ ਨਾਨਕ ਨਾਮ ਧਾਏ ਤੂੰ ਹਰ ਹਾਲ ਤ ਪਲਤ ਛੋਡਾਏ ਸੀ ਮਹਲਾ ਚੌਥਾ ਗੁਰ ਸਿਖਾਂ ਕੈ ਮਨ ਪਾਵਦੀ ਗੁਰ ਸਤਗੁਰ ਕੀ ਬੜਿਆਈ ਹਰ ਰਾਖੋ ਪੈ ਜੋ ਸਤਗੁਰੂ ਕੀ ਨਿਤ ਚੜੈ ਸਵਾਈ ਗੁਰ ਸਤਗੁਰ ਕੈ ਮਨ ਪਾਰ ਬ੍ਰਹਮ ਹਾਏ ਪਾਰ ਬ੍ਰਹਮ ਛਡਾਈ ਗੁਰ ਸਤ ਗੁਰਕ ਤਾਣ ਦੀ ਬਾਣ ਹਰ ਤਿੰਨ ਸਭ ਆਣ ਨਿਵਾਈ ਜਿਨਨੀ ਡਿਠਾ ਮੇਰਾ ਸਤ ਗੁਰ ਭਾਉ ਕਰ ਤਿੰਨ ਕੇ ਸਭ ਪਾਪ ਗਵਾਈ ਹਰ ਦਰਗਹ ਤੇ ਮੁਖ ਉਜਲੇ ਬਹੁ ਸੋਭਾ ਪਾਈ ਜਨ ਨਾਨਕ ਮੰਗਾ ਧੂੜ ਤਨ ਜੋ ਗੁਰ ਕੇ ਸਿੱਖ ਮੇਰੇ ਭਾਈ ਪਾਉੜੀ ਆਉ ਆਖ ਸਲਾਹੀ ਸਿਫਤ ਸੱਚ ਸੱਚ ਸੱਚੇ ਕੀ ਬੜਾਈ ਸਲਾਹੀ ਸੱਚ ਸਲਾਹਾ ਸੱਚ ਸੱਚ ਕੀਮਤ ਕਨੇ ਨਾ ਪਾਈ ਸੱਚ ਸੱਚਾ ਰਸ ਜਿਨੀ ਚਾਖਿਆ ਸੇ ਤ੍ਰਿਪਤ ਰਹੇ ਅਗਾਈ ਏਹੋ ਹਰ ਰਸ ਸੇਈ ਜਾਣਦੇ ਜਿਉਂ ਗੂੰਗੇ ਮਠਿਆਈ ਖਾਈ ਗੌਰ ਪੂਰਾ ਹਰ ਪ੍ਰਭ ਸੀਵਿਆ ਮਨ ਬਜੀ ਬਾਦਾਈ ਸਲੋਕ ਮਹਲਾ ਚੌਥਾ ਜਿੰਨਾ ਅੰਦਰ ਉਮਰ ਥਲ ਸਈ ਜਾਣ ਨਸੂਲੀਆਂ ਹਰ ਜਾਣ ਹੈ ਸਈ ਬਿਰਹੋਂ ਹੋਂ ਤਨ ਬਿਟੋਂ ਸਾਧ ਘੁਮ ਕੋਲੀਆ ਹਰ ਮੇਲੋ ਸੱਜਣ ਪੁਰਖ ਮੀਰਾ ਸਿਰ ਤੈਨਾਂ ਬਿਟੋ ਤਰ ਰੋਲੀਆ ਜੋ ਸੇਖ ਗੁਰਕਾਰ ਕਮਾਵਹੈ ਹਉ ਗੁਲਮਤ ਨਾ ਕਾ ਗੋਲੀਆ ਹਰ ਰੰਗ ਚਲੂ ਲੈ ਜੋ ਰਤੇ ਤੈਨ ਭਿਨੀ ਹਰ ਰੰਗ ਚੋਲੀਆ ਕਰ ਕਿਰਪਾ ਨਾਨਕ ਮੇਲ ਗੁਰ ਪਹੈ ਸਿਰ ਵੇਚਿਆ ਮੋਲੀਆ ਮਹਲਾ ਚੌਥਾ ਆਉਗੁਣੀ ਭਰਿਆ ਸਰੀਰ ਹਾਏ ਕਿਉ ਸੰਤੋ ਨਿਰਮਲ ਹੋਈ ਗੁਰਮੁਖ ਗੁਣ ਬਿਹਾਜਿਆ ਹੈ ਮਲ ਹਉ ਮੈਂ ਕੱਢੈ ਧੋਈ ਸਚ ਬਣਨ ਜਹ ਰੰਗ ਸਿਉ ਸਚ ਸੌਦਾ ਹੋਈ ਟੋਟਾ ਮੂਲ ਨ ਆਵੈ ਲਾਹ ਹਰਿ ਭਾਵੈ ਸੋਈ ਨਾਨਕ ਤੈਨ ਸੱਚ ਬਣਨ ਜੀਆ ਜਿੰਨਾ ਧੁਰ ਲਿਖਿਆ ਪ੍ਰਾਪਤ ਹੋਈ ਪੌੜੀ ਸਲਾਹੀ ਸੱਚ ਸਲਾਹਣਾ ਸੱਚ ਸੱਚ ਸੱਚਾ ਪੁਰਖ ਨਿਰਾਲੀ ਸੱਚ ਸੇਵੀ ਸੱਚ ਮਨ ਵਸਾਏ ਸੱਚ ਸੱਚਾ ਹਰ ਰਖਵਾਲੀ ਸੱਚ ਸੱਚਾ ਜਿੰਨੀ ਆਰਾਧਿਆ ਸੀ ਜਾਏ ਰਲੇ ਸੱਚ ਨਾਲੀ ਸਾਚਾ ਸੱਚਾ ਜਿਨੀ ਨਾ ਸੀ ਵਿਆਸੀ ਮਨਮੋਖ ਮੂੜ ਬੇਤਾਲੀ ਉਹ ਆਲ ਪਤਾਲ ਮੋਹ ਬੋਲਦੀ ਜਿਉਂ ਪੀਤਾ ਮਦ ਮਤ ਬਾਲੀ ਸਲੋਕ ਮਹਲਾ ਤੀਜਾ ਗੌੜੀ ਰਾਗ ਸਲਖਣੀ ਜੀ ਖਸਮੈ ਚਿੱਤ ਕਰਈ ਭਾਣਾ ਚੱਲੇ ਸਤਿਗੁਰੂ ਕਾਏ ਐਸਾ 시ਗਾਰ ਕਰਈ ਸਚਾ ਸ਼ਬਦ ਪਤਾ ਰਹਾਏ ਸਦਾ ਸਦਾ 라ਵੀ ਜਿਉ ਉਬਲੀ ਮਜੀਠਾ ਰੰਗ ਗਾਹ ਗਾ ਤਿਉ ਸੱਚੇ ਨੂੰ ਜੀਉ ਦੇ ਰੰਗ ਚਲੂਲਾ ਆਤਰਤੀ ਸੱਚੇ ਸਿਉ ਲਗਾ ਨੇ ਹੋ ਕੂੜ ਠੱਗੀ ਗੁੱਜੀ ਨਾ ਰਹਾਏ ਕੂੜ ਮੁਲੰਮਾ ਪਲੇਟ ਤਰੇ ਹੋ ਕੂੜੀ ਕਰਨ ਵਡਾਈਆਂ ਕੂੜੇ ਸਿਉ ਲੱਗਾ ਨੇ ਹੋ ਨਾਨਕ ਸੱਚ ਆਪ ਹਾਏ ਆਪੇ ਨਦਰ ਕਰਈ ਮਹਲਾ ਚੌਥਾ ਸਤ ਸੰਗਤ ਮਹੇ ਹਰ ਉਸਤਤ ਹਾਏ ਸੰਗ ਸਾਧੂ ਮਿਲੇ ਪਿਆਰਿਆ ਓਏ ਪੁਰਖ ਪ੍ਰਾਣੀ ਧਨ ਜਨ ਹੈ ਉਪਦੇਸ਼ ਕਰ ਹੈ ਪਰ ਉਪਕਾਰਿਆ ਹਰ ਨਾਮ ਦਰੜਾਵ ਹੈ ਹਰ ਨਾਮ ਸੁਣਾਵ ਹੈ ਹਰ ਨਾਮੇ ਜਗ ਨਿਸਤਾਰਿਆ ਗੁਰ ਬੇਖਣ ਕਉ ਸਭ ਕੋਈ ਲੋਚਾਏ ਨਵਖੰਡ ਜਗਤ ਨਮਸਕਾਰਿਆ ਤੁਧ ਆਪੀ ਆਪ ਰਖਿਆ ਸਤਗੁਰ ਵਿੱਚ ਗੁਰ ਆਪੇ ਤੁਧ ਸਵਾਰਿਆ ਤੂੰ ਆਪੇ ਪੂਜ ਹੈ ਪੂਜ ਕਰਾਵ ਹੈ ਸਤ ਗੁਰ ਕਾ ਸਿਰ ਜਣਹਾਰਿਆ ਕੋਈ ਵਿਛੜ ਜਾਏ ਸਤ ਗੁਰੂ ਪਾਸੋਂ ਤਿਸ ਕਾਲਾ ਮੋਹ ਜਮ ਮਾਰਿਆ ਤਿਸ ਅੱਗਾ ਪਿੱਛਾ ਢੋਈ ਨਾਹੀ ਗੁਰ ਸਿੱਖੀ ਮਨ ਵਿਚਾਰਿਆ ਸਤ ਗੁਰੂ ਨੂੰ ਮਿਲੈ ਸੇਈ ਜਨ ਉਬਰੀ ਜਿਨ ਹਿਰਦੈ ਨਾਮ ਸਮਾਰਿਆ ਜਾਨ ਨਾਨਕ ਕੇ ਗੁਰ ਸਿੱਖ ਪੁੱਤ ਹੋ ਹਰ ਜਪਿਓ ਹਰ ਨਿਸਤਾਰਿਆ ਮਹਲਾ 3 ਹਉ ਮੈਂ ਜਗਤ ਭੁਲਾਇਆ ਦੁਰਮਤ ਬਿਖਿਆ ਬਿਕਾਰ ਸਤਗੁਰ ਮਿਲਾਇ ਤਾ ਨਦਰ ਹੋਇ ਮਨ ਮੁਖ ਅੰਧ ਅੰਧਿਆਰ ਨਾਨਕ ਆਪੇ ਮੇਲ ਲਾਇ ਜਿਸ ਨੂੰ ਸ਼ਬਦ ਲਾਈ ਪਿਆਰ ਪੌੜੀ ਸਚ ਸੱਚੇ ਕੀ ਸਿਫਤ ਸਲਾਹ ਹਾਏ ਸੋ ਕਰੇ ਜਿਸ ਅੰਦਰ ਪੀਜੈ ਜਿਨਿ ਇਕ ਮਨ ਇਕ ਆਰਾਧਿਆ ਤਿਨ ਕਾ ਕੰਧ ਨ ਕਭੂ ਛਿਜੈ ਧਨ ਧਨ ਪੁਰਖ ਸਵਾਸ ਹਾਏ ਜਿਨ ਸਚ ਰਸਨਾ ਅੰਮ੍ਰਿਤ ਪੀਜੈ ਸਾਚਾ ਸੱਚਾ ਜਿਨ ਮਨ ਭਾਵਦਾ ਸੀ ਮਨ ਸੱਚੀ ਦਰਗਹ ਹੈ ਲਿਜਾਈ ਧਨ ਧਨ ਜਨਮ ਸਚਿਆਰੀਆ ਮੁਖ ਉਜਲ ਸੱਚ ਕਰ ਜਾਈ ਸਲੋਕ ਮਹਲਾ ਚੌਥਾ ਸਾਖਤ ਜਾਏ ਨਿਭ ਹੈ ਗੁਰ ਆਗੈ ਮਨ ਖੋਟੇ ਕੂੜ ਕੂੜ ਆਰੀ ਜਾ ਗੁਰ ਕਾਹੇ ਉਠੋ ਮੇਰੇ ਭਾਈ ਬਹਿ ਜਾਹੇ ਕੁਸਰ ਬਗਲਾ ਰਈ ਗੁਰ ਸੇਖਾਂ ਅੰਦਰ ਸਤ ਗੁਰ ਵਰਤਾਏ ਚੁਣ ਕੱਢੀ ਲੱਤੂ ਬਾਰੇ ਓਏ ਅੱਗਾ ਪਿੱਛਾ ਬਹਿ ਮੋਹਸ਼ ਪਾਇਨ ਨਾਰਲ ਨਹੀਂ ਖੋਟਿਆ ਰਈ ਓਨਾਂ ਦਾ ਪਖ ਸੋ ਓਥੈ ਨਾਹੀ ਜਾਏ ਕੂੜ ਲਹਿਨ ਪੇੜਾਰੇ ਜੇ ਸਾਕਤ ਨਰ ਖਵਾਈਐ ਲੋਚੀਐ ਬਿਖ ਕੱਢੈ ਮੁਖ ਉਗਲਾਰੀ ਹਰ ਸਾਕਤ ਸੇਤੀ ਸੰਗ ਨਾ ਕਰਿ ਹੋ ਓਏ ਮਾਰੇ ਸਿਰ ਜਣਹਾਰੀ ਜਿਸ ਕਾ ਇਹ ਖੇਲ ਸੋਈ ਕਰ ਬੀਖਾਏ ਜਨ ਨਾਨਕ ਨਾਮ ਸਮਾਰੈ ਮਹਲਾ ਚੌਥਾ ਸਤਗੁਰ ਪਰਖ ਆਗਾਮਾ ਹੈ ਜਿਸ ਅੰਦਰ ਹਰ ਉਰ ਧਾਰਿਆ ਸਤਗੁਰੂ ਨੂੰ ਆਪੜ ਕੋਈ ਨਾ ਸਕਈ ਜਿਸ ਬਲ ਸਿਰ ਜਣ ਹਾਰਿਆ ਸਤਗੁਰੂ ਕਾ ਖੜਗ ਸੰਜੋ ਹਰ ਭਗਤ ਹੈ ਜਿਤ ਕਾਲ ਕੰਟਕ ਮਾਰ ਬਿਡਾਰਿਆ ਸਤ ਗੁਰੂ ਕਾ ਰਖਣ ਹਾਰਾ ਹਰ ਆਪ ਹਾਏ ਸਤ ਗੁਰੂ ਕੈ ਪੀਛਾ ਹੈ ਹਰ ਸਭ ਉਬਾਰਿਆ ਜੋ ਮੰਦਾ ਚਿਤ ਵੈ ਪੂਰੇ ਸਤ ਗੁਰੂ ਕਾ ਸੋ ਆਪ ਉਪਾਵਣ ਹਾਰੈ ਮਾਰਿਆ ਇਹ ਗੱਲ ਹੋਵਾਏ ਹਰ ਦਰਗਹ ਹੈ ਸੱਚੀ ਕੀ ਜਨ ਨਾਨਕ ਅਗਮ ਵਿਚਾਰਿਆ ਪੌੜੀ ਸੱਚ ਸੁਤਿਆਂ ਜਿੰਨੀ ਆਰਾਧਿਆ ਜਾਂ ਉੱਠੇ ਤਾਂ ਸੱਚ ਚਵੀ ਸੇ ਬਿਰਲੇ ਜੋਗ ਮਹਿ ਜਾਣੀਆਂ ਹੈ ਜੋ ਗੁਰਮੁਖ ਸੱਚ ਰਵੇ ਹਾਂ ਬਲੇ ਹਾਰੀ ਤਿੰਨ ਕਾਉ ਜੀ ਅਨ ਦਿਨ ਸੱਚ ਲਵੇ ਜਿਨ ਮਨ ਤਨ ਸੱਚਾ ਭਾਵਦਾ ਸੇ ਸੱਚੀ ਦਰਗਹ ਹੈ ਗਵੇ ਜਨ ਨਾਨਕ ਬੋਲੇ ਸਚ ਨਾਮ ਸਚ ਸੱਚਾ ਸਦਾ ਨਵੀ ਸਲੋਕ ਮਹਲਾ 4 ਕਿਆ ਸਬਣਾ ਕਿਆ ਜਾਗਣਾ ਗੁਰਮੁਖ ਤੀ ਪਰਵਾਣ ਜਿਨਾਂ ਸਾਸਗਰਾਸਨਾ ਬਿਸਰਐ ਸੇ ਪੂਰੇ ਪੁਰਖ ਪ੍ਰਦਾਨ ਕਰਮੀ ਸਤਗੁਰ ਪਾਈਐ ਅਨੰਦਨ ਲਗਾਇ ਤਿਆਨ ਤਨ ਕੀ ਸੰਗਤ ਮਿਲ ਰਹਾ ਦਰਗਹ ਪਾਈ ਮਾਨ ਸੌਂਦੀ ਬਾਹੋ ਬਾਹ ਉੱਚ ਰਹਾ ਉਠ ਦੇ ਪੀਵਾਹੋ ਕਰੀਨ ਨਾਨਕ ਤੇ ਮੁਖ ਉਜਲੇ ਜੀਨ ਤੋਠ ਸੰਮਾਲੀਨ ਮਹਲਾ ਚੌਥਾ ਸਤਗੁਰ ਸੀਵਿਆ ਆਪਣਾ ਪਾਈਐ ਨਾਮ ਅਪਾਰ ਪਾਉ ਜਲ ਡੁੱਬਦਿਆਂ ਕੱਢ ਲਈ ਹਰ ਦਾਤ ਕਰੀ ਦਾਤਾਰ ਧਨ ਧਨ ਸੀ ਸਾਹਾ ਹੈ ਜੀ ਨਾਮ ਕਰ ਹੈ ਬਾਪਾਰ ਬਨਜਾਰੇ ਸਿੱਖ ਆਵਦੀ ਸ਼ਬਦ ਲੰਘਾ ਬਨਹਾਰ ਜਨ ਨਾਨਕ ਜਿਨ ਕਉ ਕਿਰਪਾ ਪਈ ਤੈ ਨਸੀਬ ਆਸਿਰ ਜਣਹਾਰ ਪਾਉੜੀ ਸੱਚ ਸੱਚੀ ਕੀ ਜਨ ਭਗਤ ਹਾਏ ਸੱਚ ਸੱਚਾ ਜਿਨੀਆਂ ਰਾਧਿਆ ਜਿਨ ਗੁਰਮੁਖ ਖੋਜ ਟੰਡੋ ਲਿਆ ਤਿਨ ਅੰਦਰ ਹੋ ਹੀ ਸੱਚ ਲਾਧਿਆ ਸੱਚ ਸਾਹਿਬ ਸੱਚ ਜਿਨਹੀ ਸੇਵਿਆ ਕਾਲ ਕੰਟਕ ਮਾਰ ਤਿਨਹੀ ਸਾਧਿਆ ਸੱਚ ਸੱਚਾ ਸਬਦੂ ਵੱਡਾ ਹੈ ਸੱਚ ਸੇਵਨ ਸੇ ਸੱਚ ਰ ਲਾਧਿਆ ਸਾਚਾ ਸੱਚੇ ਨੂੰ ਸਾ ਵਾਸ ਹੈ ਸੱਚ ਸੱਚਾ ਸੇਵ ਫਲਾਦਿਆ ਸਲੋਕ ਮਹਲਾ 4 ਮਨਮੁਖ ਪ੍ਰਾਣੀ ਮੁਗਦ ਹੈ ਨਾਮ ਹੀਣ ਪਰਮਾਈ ਬਿਨ ਗੁਰ ਮਨੁਆ ਨਾਟਿਕੈ ਫਿਰ ਫਿਰ ਜੂਨੀ ਪਾਈ ਹਰ ਪ੍ਰਭ ਆਪ ਦਿਆਲ ਹੋਈ ਤਾਂ ਸਤਗੁਰ ਮਿਲਿਆ ਆਈ ਜਨ ਨਾਨਕ ਨਾਮ ਸਲਾਹੇ ਤੂੰ ਜਨਮ ਮਰਨ ਦੁਖ ਜਾਏ ਮਹਲਾ ਚੌਥਾ ਗੁਰ ਸਲਾਹੀ ਆਪਣਾ ਬਹੁ ਵਿਦ ਰੰਗ ਸੁਪਾਈ ਸਤਗੁਰ ਸੇਤੀ ਮਨ ਰਤਾ ਰਖਿਆ ਬਣਤ ਬਣਾਈ ਜਿਹਵਾ ਸਲਾਹੇ ਨਰਜਾਈ ਹਰ ਪ੍ਰੀਤਮ ਚਿਤ ਲਾਈ ਨਾਨਕ ਨਾਵੈ ਕੀ ਮਨ ਭੁਖ ਹਾਏ ਮਨ ਤ੍ਰਿਪਤਾ ਹਰ ਰਸ ਖਾਈ ਪੌੜੀ ਸਚ ਸੱਚਾ ਕੁਦਰਤ ਜਾਣੀਐ ਦਿਨ ਰਾਤੀ ਜਿਨ ਬਣਾਈਆ ਸੋ ਸਚ ਸਲਾਹੀ ਸਦਾ ਸਦਾ ਸਚ ਸੱਚੇ ਕੀਆ ਵਡਿਆਈਆ ਸਲਾਹੀ ਸੱਚ ਸਲਾਹਾ ਸੱਚ ਸੱਚ ਕੀਮਤ ਕਿਨੇ ਨਾ ਪਾਈਆ ਜਾ ਮਿਲਿਆ ਪੂਰਾ ਸਤਿਗੁਰੂ ਤਾਂ ਹਾਜ਼ਰ ਨਦਰੀ ਆਈਆ ਸਤਿਗੁਰ ਮੁਖ ਜਿਨੀ ਸਲਾਹਿਆ ਤਿੰਨਾ ਭੁੱਖਾਂ ਸਭ ਗਵਾਈਆਂ ਸਲੋਕ ਮਹਲਾ 4 ਮੈਂ ਮਨ ਤਨ ਖੋਜ ਖੋਜਿੰਦਿਆਂ ਸੋ ਪ੍ਰਭ ਲਤਾ ਲੋੜ ਬੇਸਟਾ ਗੁਰੂ ਮੈਂ ਪਾਇਆ ਜਿਨ ਹਰ ਪ੍ਰਭ ਦਿੱਤਾ ਜੋੜ ਮਹਲਾ 3 ਮਾਇਆ ਧਾਰੀ ਅਤ ਅੰਨਾ ਬੋਲਾ ਸਬਦ ਨਾ ਸੁਣਈ ਬਹੁ ਰੋਲ ਖਚੂਲਾ ਗੁਰਮੁਖ ਜਾਪੈ ਸ਼ਬਦ ਲਿਵ ਲਾਈ ਹਰ ਨਾਮ ਸੁਣ ਮੰਨੇ ਹਰ ਨਾਮ ਸਮਾਈ ਜੋਤ ਸੁਭਾਵ ਐ ਸੋ ਕਰੀ ਕਰਾਇਆ ਨਾਨਕ ਬਜਦਾ ਜੰਤ ਬਜਾਇਆ ਪੌੜੀ ਤੂੰ ਕਰਤਾ ਸਭ ਕੁਛ ਜਾਣਦਾ ਜੋ ਜੀਆ ਅੰਦਰ ਵਰਤੈ ਉਹ ਕਰਤਾ ਆਪ ਅਗਣਤ ਹੈ ਸਭ ਜਗ ਵਿੱਚ ਗਣਤੈ ਸਭ ਕੀਤਾ ਤੇਰਾ ਵਰਤਦਾ ਸਭ ਤੇਰੀ ਬਣਤਾ ਤੂੰ ਘਟ ਘਟ ਇੱਕ ਵਰਤਦਾ ਸੱਚ ਸਾਹਿਬ ਚਲਤਾ ਸਤਿਗੁਰ ਨੋ ਮਿਲਐ ਸੋ ਹਰ ਮਿਲੇ ਨਾਹੀ ਕਿਸੈ ਪਰਤੈ ਸਲੋਕ ਮਹਲਾ 4 ਇਹੋ ਮਨੁਆ ਦ੍ਰਿੜ ਕਰ ਰਖੀਆ ਹੈ ਗੁਰਮੁਖ ਲਾਈਐ ਚਿਤ ਕਿਉ ਸਾਸ ਗਰਾਸ ਬਿਸਾਰੀਆ ਹੈ ਬੰਧਿਆ ਉੱਠਦਿਆ ਨਿਤ ਮਰਨ ਜੀਵਨ ਕੀ ਚਿੰਤਾ ਗਈ ਇਹੋ ਜੀੜਾ ਹਰ ਪ੍ਰਭ ਬਸ ਜਿਉਂ ਭਾਵੈ ਤਿਉਂ ਰਖ ਤੂੰ ਜਨ ਨਾਨਕ ਨਾਮ ਬਖਸ਼ ਮਹਲਾ ਤੀਜਾ ਮਨਮੁਖ ਅਹੰਕਾਰੀ ਮਹਲ ਨਾ ਜਾਣੈ ਖਿਨ ਆਗੈ ਖਿਨ ਪਿਛੈ ਸਦਾ ਬੁਲਾਈਐ ਮਹਲ ਨਾ ਆਵੈ ਕਿਉ ਕਰ ਦਰਗਹ ਹੈ ਸੀਜੈ ਸਤਗੁਰ ਕਾ ਮਹਲ ਬਿਰਲਾ ਜਾਣੈ ਸਦਾ ਰਹੈ ਕਰ ਜੋੜ ਆਪਣੀ ਕਿਰਪਾ ਕਰੇ ਹਰ ਮੀਰਾ ਨਾਨਕ ਲਈ ਬਹੁੜੀ ਪੌੜੀ ਸਾ ਸੇਵਾ ਕੀਤੀ ਸਫਲ ਹਾਏ ਜਿਤ ਸਤਿਗੁਰ ਕਾ ਮਨ ਮੰਨੇ ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕ ਸੰਮਲ ਪੰਨੇ ਉਪਦੇਸ਼ ਜੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ ਜਿਨ ਸਤਿਗੁਰ ਕਾ ਬਾਣਾ ਮੰਨਿਆ ਤਿੰਨ ਚੜੀ ਚਵਗਣ ਬੰਨੇ ਇਹੀ ਚਾਲ ਨਰਾਲੀ ਗੁਰਮੁਖੀ ਗੁਰ ਦੀਖਿਆ ਸੁਣ ਮਨ ਪਿੰਨੇ ਸਲੋਕ ਮਹਲਾ 3 ਜੇਨ ਗੁਰ ਗੋਪਿਆ ਆਪਣਾ ਤਿਸ ਠੌਰ ਨਾ ਠਾਓ ਹਾਲਤ ਪਲਤ ਦੋ ਵੈ ਗਾਏ ਦਰਗਹ ਹੈ ਨਾਹੀ ਠਾਓ ਉਹ ਬੇਲਾ ਹੱਥ ਨਾ ਆਵਈ ਫਿਰ ਸਤਗੁਰ ਲੱਗ ਹੈ ਪਾਈ ਸਤਗੁਰ ਕੀ ਗਣ ਤੈ ਖੁਸੀਆ ਦੁਖੇ ਦੁਖ ਬਿਹਾਈ ਸਤਗੁਰ ਪੁਰਖ ਨਰਵਾਰ ਹਾਏ ਆਪੇ ਲਈ ਜਿਸ ਲਾਈ ਨਾਨਕ ਦਰਸ਼ਨ ਜਿਨਾਂ ਬਿਖਾਲਿਓ ਨਾ ਤਿੰਨਾ ਦਰਗ ਹੈ ਲੈ ਛਡਾਈ ਮਹਲਾ ਤੀਜਾ ਮਨਮੁਖ ਅਗਿਆਨ ਦੁਰਮਤ ਅਹੰਕਾਰੀ ਅੰਤਰ ਕ੍ਰੋਧ ਜੂਆ ਮਤ ਹਾਰੀ ਊੜ ਕੋ ਸਾਤੋ ਪਾਪ ਕਮਾਵੈ ਕਿਆ ਹੋ ਸੁਣੇ ਕਿਆ ਆਖ ਸੁਣਾਵੈ ਅੰਨਾ ਬੋਲਾ ਖੋਈ ਉਜੜ ਪਾਈ ਮਨ ਮੁਖ ਅੰਦਾ ਆਵੈ ਜਾਇ ਬਿਨ ਸਤਗੁਰ ਭੇਟੀ ਥਾਏ ਨਾ ਪਾਈ ਨਾਨਕ ਪੂਰਬ ਲਿਖਿਆ ਕਮਾਈ ਪੌੜੀ ਜਿਨ ਕੇ ਚਿੱਤ ਕਠੋਰ ਹਾਐ ਸੇ ਬਹੈ ਨਾ ਸਤਗੁਰ ਪਾਸ ਓਥੈ ਸੱਚ ਵਰਤਦਾ ਕੂੜਿਆਰਾ ਚਿੱਤ ਉਦਾਸ ਕੋਈ ਬਾਲਸ਼ਾਲ ਕਰ ਝੱਤ ਕੱਢਦੀ ਫਿਰ ਜਾਏ ਬਹੈ ਕੂੜਿਆਰਾ ਪਾਸ ਵਿੱਚ ਸੱਚੇ ਕੂੜਨਾ ਗੱਢਾਈ ਮਨ ਵੇਖੋ ਕੋ ਨਿਰਜਾਸ ਕੂੜਿਆਰ ਕੂੜਿਆਰੀ ਜਾਇ ਰਲੇ ਸਚਿਆਰ ਸਿਖ ਬੈਠੇ ਸਤਿਗੁਰ ਪਾਸ ਸਲੋਕ ਮਹਲਾ 5 ਰਹਦੇ ਖੁੰਦੇ ਨਿੰਦਕ ਮਾਰਿਅਨ ਕਰ ਆਪੀ ਆਹਰ ਸੰਤ ਸਹਾਈ ਨਾਨਕ ਵਰਤੈ ਸਭ ਜਾਹਰ ਮਹਲਾ 5 ਮੁੰਡੋ ਭੁੱਲੇ ਮੁੰਡ ਤੀ ਕਿੱਥੈ ਪਾਏ ਨਾ ਹੱਥ ਤਿੰਨ ਐ ਮਾਰੇ ਨਾਨਕ ਜੀ ਕਰਨ ਕਰਨ ਸਮਰਥ ਪੌੜੀ ਪੰਜਵਾਂ ਲਾਇ ਫਾਹੀ ਰਾਤੀ ਤੁਰਹੈ ਪ੍ਰਭ ਜਾਣੈ ਪ੍ਰਾਣੀ ਤੱਕਹਿ ਨਾਰ ਪਰਾਈਆਂ ਲੋਕ ਅੰਦਰ ਠਾਣੀ ਸੰਨੀ ਦੇਨ ਬਖਮ ਥਾਈ ਮਿੱਠਾ ਮਦਮਾਣੀ ਕਰਮੀ ਆਪੋ ਆਪਣੀ ਆਪੀ ਪਛਤਾਣੀ ਅਜ ਰਾਇਲ ਫਰੈਸਤਾ ਤਿਲ ਪੀੜੇ ਕਾਣੀ ਸਲੂਕ ਮਹਲਾ 5 ਸੇਵਕ ਸਚੇ ਸਾਹ ਕੀ ਸਈ ਪਰਵਾਣ ਦੂਜਾ ਸੇਵਨ ਨਾਨਕਾ ਸੇ ਪਚ ਪਚ ਮੂਈ ਅਜਾਣ ਮਹੱਲਾ ਪੰਜਵਾਂ ਜੋ ਤੁਰ ਲਿਖਿਆ ਲੇਖ ਪ੍ਰਭ ਮੀਟਣਾ ਨਾ ਜਾਈ ਰਾਮ ਨਾਮ ਧਨ ਬਖਰੋ ਨਾਨਕ ਸਦਾ ਧਿਆਈ ਪੌੜੀ ਪੰਜਵਾਂ ਨਾਰਾਇਣ ਲਾਇਆ ਨਾ ਠੂੰਗੜਾ ਪੈਰ ਕਿਥੈ ਰਖਈ ਕਰਦਾ ਪਾਪ ਅਮਿਤਿਆ ਨਿਤ ਬਿਸੋ ਚਖਾਈ ਨਿੰਦਾ ਕਰਦਾ ਪਚ ਮੂਆ ਵਿਚ ਦੇਹੀ ਭਖਾਈ ਸਚੈ ਸਾਹਿਬ ਮਾਰਿਆ ਕੌਣ ਤਿਸ ਨੂੰ ਰਖਾਈ ਨਾਨਕ ਤਿਸ ਸਰਣਾਗਤੀ ਜੋ ਪੁਰਖ ਅਲਖਾਈ ਸਲੋਕ ਮਹਲਾ 5 ਨਾਰਕ ਘੋਰ ਬਹੁ ਦੁਖ ਕਣੀ ਅਕਿਰਤ ਕਣਾ ਕਾ ਥਾਨ ਤੈਨ ਪ੍ਰਭ ਮਾਰੀ ਨਾਨਕ ਹੋਏ ਹੋਏ ਮੂਏ ਹਰਾਮ ਮਹਲਾ 5 ਆਵਖਾ ਸਭੇ ਕੀਤੇ ਅਨ ਨਿੰਦਕ ਕਾ दारू ਨਾਹੀ ਆਪ ਭੁਲਾਈ ਨਾਨਕ ਪਚ ਪਚ ਜੋਨੀ ਪਾਹੀ ਪੌੜੀ ਪੰਜਵਾਂ ਤੁਸ ਦਿੱਤਾ ਪੂਰਾ ਸਤਿਗੁਰੂ ਹਰ ਧਨ ਸੱਚ ਆਖੋਟ ਸਭ ਆਂਦੇਸੇ ਮਿਟ ਗਾਈ ਜਮ ਕਾ ਭਉ ਛੋਟ ਕਾਮ ਕਰੋਧ ਬੁਰਾਈਆਂ ਸੰਗ ਸਾਧੂ ਟਟ ਬਿਨ ਸੱਚੀ ਦੂਜਾ ਸੇਵਦੇ ਹੋਏ ਮਰਸਨ ਬਟ ਨਾਨਕ ਕਾਉ ਗੁਰ ਬਖਸ਼ਿਆ ਨਾਮੈ ਸੰਗ ਜੁਟ ਸਲੋਕ ਮਹਲਾ 4 ਤਪਨ ਹੋਵੈ ਅੰਦਰੋਂ ਲੋਭੀ ਨਿਤ ਮਾਇਆ ਨੂੰ ਫਿਰੈ ਜਜਮਾਲਿਆ ਆਗੋਂ ਦੀ ਸਦਿਆ ਸਤੈ ਦੀਪਿਖਿਆ ਲੈ ਨਾਹੀ ਪਿਛੋਂ ਦੀ ਪਛਤਾਇ ਕਾਏ ਆਣ ਤਪੈ ਪੁੱਤ ਵਿੱਚ ਬਹਾਲਿਆ ਪੰਜ ਲੋਕ ਸਭ ਹਸਣ ਲੱਗਾ ਤਪਾ ਲੋਭ ਲੈ ਰਹਾ ਗਾਲਿਆ ਜਿੱਥੇ ਥੋੜਾ ਧਨ ਵੇਖੇ ਤਿੱਥੇ ਤਪਾ ਭਿਟਾ ਨਾਹੀ ਧਨ ਬਹੁਤ ਹੈ ਡਿਠਾ ਤਪੈ ਧਰਮ ਹਾਰਿਆ ਭਾਈ ਇਹੋ ਤਪਾ ਨਾ ਹੋਵੀ ਬਗਲਾ ਹੈ ਬਹਿ ਸਾਧ ਜਨਾ ਵਿਚਾਰਿਆ ਸਤਿਪੁਰਖ ਕੀ ਤਪਾ ਨਿੰਦਾ ਕਰੈ ਸੰਸਾਰੈ ਕੀ ਉਸਤਤੀ ਵਿਚ ਹੋワイ ਤ ਦੁਖੈ ਤਪਾ ਦੈ ਮਾਰਿਆ ਮਹਾਪੁਰਖਾਂ ਕੀ ਨਿੰਦਾ ਕਾ ਬੇਖ ਜੇ ਤਪੇ ਨੂੰ ਫਲ ਲਗਾ ਸਭ ਗਿਆ ਤਪੇ ਕਾ ਕਾਲਿਆ ਬਾਹਰ ਬਹੈ ਪੰਚਾਂ ਵਿਚ ਤਪਾ ਸਦਾਈ ਅੰਦਰ ਬਹੈ ਤਪਾ ਪਾਪ ਕਮਾਈ ਹਰ ਅੰਦਰਲਾ ਪਾਪ ਪੰਚਾ ਨੂੰ ਊਗਾ ਕਰ ਬੇਖਾਲਿਆ ਧਰਮ ਰਾਈ ਜਮ ਕਾਂ ਕਰਾ ਨੂੰ ਆਖ ਛੱਡਿਆ ਈਸ ਤਪੇ ਨੂੰ ਤਿੱਥੈ ਖੜ ਪਾਇਓ ਹੋ ਜਿੱਥੈ ਮਹਾ ਮਹਾ ਹਤਿਆਰਿਆ ਫੇਰ ਈਸ ਤਪੈ ਦੇ ਮੋਹ ਕੋਈ ਲੱਗੋ ਨਾਹੀ ਇਹੋ ਸਤ ਗੁਰੂ ਹੈ ਫਿਟਕਾਰਿਆ ਹਰ ਕੈ ਦਰਬਾਰ ਤੇ ਆ ਸੋ ਨਾਨਕ ਆਖ ਸੁਨਾਇ ਸੋ ਬੂਝੈ ਜੀ ਦਇਓ ਸਵਾਰਿਆ ਮਹਲਾ ਚੌਥਾ ਹਰ ਭਗਤਾ ਹਰ ਆਰਾਧਿਆ ਹਰ ਕੀ ਵਡਿਆਈ ਹਰ ਕੀਰਤਨ ਭਗਤ ਨਿਤ ਗਾਮਦੀ ਹਰ ਨਾਮ ਸੁਖ ਦਾਈ ਹਰ ਭਗਤਾਂ ਨੂੰ ਨਿਤ ਨਾਵੈ ਕੀ ਬੜਿਆਈ ਬਖਸ਼ਿਐਨ ਨਿਤ ਚੜੈ ਸਵਾਈ ਹਰ ਭਗਤਾਂ ਨੂੰ ਥਿਰ ਘਰੀ ਬਹਾਲੈਨ ਆਪਣੀ ਪੈਜ ਰਖਾਈ ਨਿੰਦਕਾਂ ਪਾਸੋਂ ਹਰ ਲੀਖਾ ਮੰਗਸੀ ਬਹੁ ਦੇ ਸਜਾਈ ਜੇਹਾ ਨਿੰਦਕ ਆਪਣੈ ਜੀਅ ਕਮਾਵਦੀ ਤੀਹੋ ਫਲ ਪਾਈ ਅੰਦਰ ਕਮਾਣਾ ਸਰ ਪਰ ਉਗੜਾਏ ਭਾਵੇਂ ਕੋਈ ਬਹਿ ਧਰਤੀ ਵਿੱਚ ਕਮਾਈ ਜਨ ਨਾਨਕ ਦੇਖ ਵਿਗਸਿਆ ਹਰ ਕੀ ਵਡਿਆਈ ਪੌੜੀ ਮਹਲਾ ਪੰਜਵਾਂ ਭਗਤ ਜਨਾ ਕਾ ਰਾਖਾ ਹਰ ਆਪ ਹੈ ਕਿਆ ਪਾਪੀ ਕਰਿਐ ਗੁਮਾਨ ਕਰ ਹੈ ਮੂੜ ਗੁਮਾਨੀਆਂ ਬਿਸ ਖਾਦੀ ਮਰੀਐ ਆਈ ਲਗੈ ਨੀਂਦ ਥੋੜੜੀ ਜਿਉ ਪੱਕਾ ਖੇਤ ਲੁਣੀਆਂ ਜੇਹੇ ਕਰਮ ਕਮਾਵਦੀ ਤੀ ਵੇ ਹੋ ਪਣੀਆਂ ਜਨ ਨਾਨਕ ਕਾ ਖਸਮ ਵੱਡਾ ਹੈ ਸਭ ਨਾਂ ਦਾ ਧਣੀਐ ਸਲੋਕ ਮਹਲਾ 4 ਮਨਮੁਖ ਮੂਲਹੁ ਭੋਲਿਆ ਵਿਚ ਲਬ ਲੋਭ ਅਹੰਕਾਰ ਝਗੜਾ ਕਰਦਿਆਂ ਅਨ ਦਿਨ ਗੁਜ਼ਰੈ ਸਬਦ ਨਾ ਕਰਹਿ ਵਿਚਾਰ ਸੁਧ ਮਤ ਕਰਤੈ ਸਭ ਹਿਰ ਲਈ ਬੋਲਨ ਸਭ ਬੇਕਾਰ ਦਿੱਤਾ ਕਿ ਤੈ ਨਾ ਸੰਤੋਖੀ ਆ ਹੈ ਅੰਤਰ ਤਿਸ਼ਨਾ ਬਹੁ ਅ ਗਿਆਨ ਅੰਧਾਰ ਨਾਨਕ ਮਨਮੋਖਾ ਨਾਲੋਂ ਟੁੱਟੀ ਭਲੀ ਜਿਨ ਮਾਇਆ ਮੋਹ ਪਿਆਰ ਮਹਲਾ ਚੌਥਾ ਜਿਨ੍ਹਾਂ ਅੰਦਰ ਦੂਜਾ ਭਾਉ ਹੈ ਤਿਨਾਂ ਗੁਰਮੁਖ ਪ੍ਰੀਤ ਨਾ ਹੋਈ ਉਹ ਆਵੈ ਜਾਇ ਪਵਾਈਆ ਸੁਪਨੇ ਸੁਖ ਨਾ ਕੋਈ ਕੂੜ ਕਮਾਵੇ ਕੂੜ ਉਚਰੇ ਕੂੜ ਲਕਿਆ ਕੂੜ ਹੋਈ ਮਾਇਆ ਮੋਹ ਸਭ ਦੁਖ ਹੈ ਦੁਖ ਬਿਨ ਸੈ ਦੁਖ ਰੋਈ ਨਾਨਕ ਧਾਤ ਲਿਵੇ ਜੋੜ ਨਾ ਆਵਈ ਜੀ ਲੋਚੈ ਸਭ ਕੋਈ ਜਿਨ ਕਾ ਪੋਤਾ ਪੁੰਨ ਪਇ ਤਿੰਨ ਗੁਰ ਸਬ ਦੀ ਸੁਖ ਹੋਈ ਪੌੜੀ ਮਹਲਾ 5 ਨਾਨਕ ਵਿਚਾਰ ਹੈ ਸੰਤ ਮਨ ਜਨ ਚਾਰ ਬੀਦ ਕਹੰਦੀ ਭਗਤ ਮੁਖ ਐਤੀ ਬੋਲਦੀ ਸੀ ਬਚਨ ਹੋ ਬੰਦੀ ਪ੍ਰਗਟ ਪਹਾਰੈ ਜਾਪਦੀ ਸਭ ਲੋਕ ਸੁਣਨਦੀ ਸੁਖ ਨ ਪਾਇਨ ਮੁਗਦ ਨਰ ਸੰਤ ਨਾਲ ਖੰਦੀ ਓਏ ਲੋਚਨ ਓਨਾ ਗੁਣਾ ਨੂੰ ਓਏ ਅਹੰਕਾਰ ਸੜਨਦੀ ਕੋਈ ਵਿਚਾਰੇ ਕੀਆ ਕਰ ਹੈ ਜਾਂ ਭਾਗ ਧੁਰ ਮੰਦੀ ਜੋ ਮਾਰੇ ਤਿੰਨ ਪਾਰ ਬ੍ਰਹਮ ਸੇ ਕਿਸੈ ਨਾ ਸੰਦੀ ਬੈਰ ਕਾਰਨ ਨਰਵੈਰ ਨਾਲ ਧਰਮ ਨਿਆਂ ਪਚੰਦੀ ਜੋ ਜੋ ਸੰਤ ਸਰਪਿਆ ਸੀ ਫਿਰ ਹੈ ਪਵੰਦੀ ਪੀੜ ਮੰਡਾ ਹੂ ਕਟਿਆ ਤਿਸ ਡਾਲ ਸੁਕੰਦੀ ਸਲੋਕ ਮਹਲਾ 5 ਗੁਰ ਨਾਨਕ ਹਰ ਨਾਮ ਦਰੜਾਇ ਭੰਨਣ ਕੜਨ ਸਮਰਥ ਪ੍ਰਵ ਸਦਾ ਸਮਲ ਹੈ ਮਿੱਤਰ ਤੂੰ ਦੁਖ ਸਵਾਇਆ ਲਥ ਮਹਲਾ 5 ਖੁਦ ਆਵੰਤ ਨ ਜਾਣਾਈ ਲਾਜ ਕੁਲਾਜ ਕਬੂਲ ਨਾਨਕ ਮੰਗਾ ਨਾਮ ਹਰ ਕਰ ਕਿਰਪਾ ਸੰਜੋਗ ਪਾਉੜੀ ਜਿਵੇਂ ਕਰਮ ਕਮਾਵਦਾ ਤੀਵੇਂ ਫਲਤੇ ਚਬੇ ਤਤ ਲੋਹਸਾਰ ਵਿੱਚ ਸੰਗ ਹੈ ਪਲਤੇ ਕਤ ਗਲਾਵਾ ਚਾਲਿਆ ਤਨ ਦੂਤ ਅਮਲਤੇ ਕਾਈ ਆਸਨਾ ਪੁੰਨੀਆਂ ਨਿਤ ਪਰਮਲ ਹਿਰਤੇ ਕੀਆ ਨਾ ਜਾਣ ਆ ਕਿਰਤ ਕਣ ਵਿੱਚ ਜੋਨੀ ਫਿਰਤੀ ਸਭੇ ਧਰਾਂ ਨੂੰ ਖੁਟੀ ਅਸ ਹਿਰ ਲਈ ਅਸ ਧਰਤੀ ਵਿਜਣ ਕਲਹ ਨਾ ਦੇਵਦਾ ਤਾਂ ਲਿਆ ਕਰਤੀ ਜੋ ਜੋ ਕਰਤੀ ਅਹਮ ਮਿਓ ਝੜ ਧਰਤੀ ਪੜਤੀ ਸਲੂਕ ਮਹਲਾ ਤੀਜਾ ਗੁਰਮੁਖ ਗਿਆਨ ਬਵੀਕ ਬੁੱਧ ਹੋਈ ਹਰ ਗੁਣ ਗਾਵੇ ਹਿਰਦੈ ਹਾਰ ਪਰੋਈ ਪਵਿੱਤ ਪਾਵਨ ਪਰਮ ਵਿਚਾਰੀ ਜੇ ਉਸ ਮਿਲਾਏ ਤਿਸ ਪਾਰ ਉਤਾਰੀ ਅੰਤਰ ਹਰ ਨਾਮ ਬਾਸਨਾ ਸਮਾਣੀ ਹਰ ਦਰ ਸੂਬਾ ਮਹਾ ਉੱਤਮ ਬਾਣੀ ਜੇ ਪੁਰਖ ਸੁਣੇ ਸੋ ਹੋਈ ਨਿਹਾਲ ਨਾਨਕ ਸਤਗੁਰ ਮਿਲਿਆ ਪਾਇਆ ਨਾਮ ਧਨਮਾਲ ਮਹਲਾ ਚੌਥਾ ਸਤਗੁਰ ਕੀ ਜੀ ਕੀ ਸਾਰਨਾ ਜਾਪੈ ਕੀ ਪੂਰਾ ਸਤਗੁਰ ਭਾਵਾ ਗੁਰ ਸਿੱਖਾਂ ਅੰਦਰ ਸਤਗੁਰੂ ਵਰਤਾਏ ਜੋ ਸਿੱਖਾਂ ਨੂੰ ਲੋਚਾਏ ਸੋ ਗੁਰ ਖੁਸ਼ੀ ਆਵੈ ਸਤਗੁਰ ਆਖੈ ਸੋ ਕਾਰਕ ਮਾਵਨ ਸੋ Jap ਕਮਾਵਹਿ ਗੁਰ ਸਿਖਾਂ ਕੀ ਘਾਲ ਸੱਚਾ ਥਾਈ ਪਾਵੈ ਬਿਨ ਸਤਗੁਰ ਕੀ ਹੁਕਮ ਜੀ ਗੁਰ ਸਿਖਾਂ ਪਾਸੋਂ ਕੰਮ ਕਰਾਇਆ ਲੋੜੈ ਤਿਸ ਗੁਰ ਸਿਖ ਫਿਰ ਨੀੜ ਨ ਆਵੈ ਗੁਰ ਸਤਗੁਰ ਅੱਗੇ ਕੋ ਜੀਉ ਲਾਇਕ ਹਲੈ ਤਿਸ ਅੱਗੇ ਗੁਰ ਸਿਖ ਕਾਰਕ ਮਾਵੈ ਜੇ ਠੱਗੀ ਆਵੇ ਠੱਗੀ ਉਠ ਜਾਏ ਤਿਸ ਨੇੜਾ ਗੁਰਸਿੱਖ ਮੂਲ ਨਾ ਆਵੈ ਬ੍ਰਹਮ ਵਿਚਾਰ ਨਾਨਕ ਆਖ ਸੁਣਾਵੈ ਜੇ ਬਿਨ ਸਤਗੁਰ ਕੀ ਮਨ ਮੰਨੇ ਕੰਮ ਕਰਾਈ ਸੋ ਜੰਤ ਮਹਾ ਦੁਖ ਪਾਵੈ ਪੌੜੀ ਤੂੰ ਸੱਚਾ ਸਾਹਿਬ ਅਤ ਵੱਡਾ ਤੋਹੇ ਜੇਵੜ ਤੂੰ ਵੱਡ ਵੱਡੀ ਜਿਸ ਤੂੰ ਮੇਲੇ ਸੋ ਤੁਦ ਮਿਲਾਏ ਤੂੰ ਆਪੇ ਬਖਸ਼ ਲਾਹੇ ਲੇਖਾ ਛੱਡੇ ਜਿਸਨੂੰ ਤੂੰ ਆਪ ਮਿਲਾਇਂਦਾ ਸੋ ਸਤਗੁਰ ਸੀਵੀ ਮਨ ਗੱਡ ਗੱਡੀ ਤੂੰ ਸੱਚਾ ਸਾਹਿਬ ਸੱਚ ਤੂੰ ਸਭ ਜੀਉ ਪਿੰਡ ਚੰਮ ਤੇਰਾ ਹੱਡੀ ਜਿਉ ਭਾਵੇਂ ਤਿਉ ਰਖ ਤੂੰ ਸਚਿਆ ਨਾਨਕ ਮਨ ਆਸ ਤੇਰੀ ਵੱਡ ਵੱਡੀ ਸੁਧ ਗੌੜੀ ਕੀ ਬਾਰ ਮਹਲਾ ਪੰਜਵਾਂ ਰਾਇ ਕਮਾਲ ਦੀ ਮੋਜ ਦੀ ਕੀ ਬਾਰ ਕੀ ਤੁਨੋਂ ਪਰਗਾਵਣੀ ਇਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਮਹਲਾ 5 ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਣ ਤਿਸ ਜਨ ਕਾਏ ਬਲੇ ਹਾਰਣਾਏ ਜਿਨ ਭਜਿਆ ਪ੍ਰਭ ਨਿਰਵਾਣ ਜਨਮ ਮਰਨ ਦੁਖ ਕਟਿਆ ਹਰ ਭੇਟਿਆ ਪੁਰਖ ਸੁ ਜਾਣ ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ ਮਹਲਾ 5 ਪਲਕ ਉਠ ਪਰ ਹੁਣਾ ਮੇਰਾ ਘਰ ਆਵੋ ਪਾਉ ਪਖਾਲਾ ਤਿਸ ਕਾਏ ਮਨ ਤਨ ਨਿਤ ਪਾਵੋ ਨਾਮ ਸੁਣੇ ਨਾਮ ਸੰਗ ਰਹਿ ਨਾਮੇ ਲਿਵ ਲਾਵੋ ਗ੍ਰਹਿ ਧਨ ਸਭ ਪਵਿੱਤਰ ਹੋਈ ਹਰ ਕੀ ਗੁਣ ਗਾਵੋ ਹਰ ਨਾਮ ਵਪਾਰੀ ਨਾਨਕ ਬੜਾ ਭਾਗੀ ਪਾਵੋ ਪੌੜੀ ਜੋ ਤਦ ਭਾਵੈ ਸੋ ਭਲਾ ਸਚ ਤੇਰਾ ਪਾਣਾ ਤੂੰ ਸਭ ਮਹਿ ਏਕ ਵਰਤਦਾ ਸਭ ਮਾਹੇ ਸਮਾਨ ਥਾਨ ਥਨਾਤਰ ਰਵ ਰਹਿਆ ਜੀ ਅੰਦਰ ਜਾਣਾ ਸਾਧ ਸੰਗ ਮਿਲ ਪਾਈਐ ਮਨ ਸੱਚੀ ਪਾਣਾ ਨਾਨਕ ਪ੍ਰਭ ਸਰਣਾਗਤੀ ਸਾਦ ਸਾਦ ਕੁਰਬਾਨ ਸਲੋਕ ਮਹਲਾ 5 ਚੇਤਾਈ ਤਾਂ ਚੇਤ ਸਾਹਿਬ ਸਚਾ ਸੋ ਧਣੀ ਨਾਨਕ ਸਤਗੁਰ ਸੇਵ ਚੜ ਬੋਹਿਥ ਪਾਉ ਜਲ ਪਾਰ ਪਾਉ ਮਹਲਾ 5 ਬਾਉ ਸੰਦੀ ਕੱਪੜੀ ਪਹਿਰੈ ਗਰਬ ਗਵਾਰ ਨਾਨਕ ਨਾਲ ਨਾ ਚਲਨੀ ਜਲ ਬਲ ਹੋਈ ਸ਼ਾਰ ਪੌੜੀ ਸੇਈ ਪਰਖ ਜਗ ਵਿੱਚ ਜੋ ਸੱਚੈ ਰਖੀ ਮੋਹ ਡਿਠਾ ਤਿਨ ਕੈ ਜੀਵੀਐ ਹਰ ਅੰਮ੍ਰਿਤ ਚਖੈ ਕਾਮ ਕਰੋਧ ਲੋਭ ਮੋਹ ਸੰਗ ਸਾਦਾ ਪਖੈ ਕਰ ਕਿਰਪਾ ਪ੍ਰਭ ਆਪਣੀ ਹਰ ਆਪ ਪਰਖੀ ਨਾਨਕ ਚਲਤ ਨਾ ਜਾਪਨੀ ਕੋ ਸਕੈ ਨ ਲਖੀ ਸਲੋਕ ਮਹਲਾ 5 ਨਾਨਕ ਸੋਈ ਦਿਨ ਸੋ ਸੁਹਾਵੜਾ ਜਿਤ ਪ੍ਰਭ ਆਵੈ ਚਿਤ ਜਿਤ ਦਿਨ ਬਿਸਰੈ ਪਾਰ ਬ੍ਰਹਮ ਫਟ ਪਲੇਰੀ ਰਤ ਮਹਲਾ 5 ਨਾਨਕ ਮਿਤਰਾਈ ਤਿਸ ਸਿਉ ਸਭ ਕਿਸ ਜਿਸ ਕਾ ਹਾਥ ਕੋ ਮਿਤਰਾ ਸਈ ਕਾਢਿਆ ਹੈ ਇਕ ਬਖਣਾ ਚੱਲ ਹੈ ਸਾਥ ਪੌੜੀ ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵਹੁ ਪਾਈ ਜੈਸ ਸਿਮਰਤ ਸੁਖ ਪਾਈਐ ਸਭ ਤਿਖਾ 부ਝਾਈ ਕਰ ਸੇਵਾ ਪਾਰ ਬ੍ਰਹਮ ਗੁਰ ਭੋਖ ਰਹੇ ਨ ਕਾਈ ਸਗਲ ਮਨੋਰਥ ਪੁੰਨਿਆ ਅਮਰ ਪਦ ਪਾਈ ਤੁਧ ਜੀਵੜ ਤੂੰ ਹੈ ਪਾਰ ਬ੍ਰਹਮ ਨਾਨਕ ਸਰਣਾਈ ਸਲੋਕਾ ਮਹਲਾ 5 ਡੇਠੜੋ ਹਾ ਬਠਾਈ ਊਣ ਨ ਕਾਈ ਜਾਏ ਨਾਨਕ ਲੱਦਾ ਤਿੰਨ ਸੋ ਆਓ ਜਿਨ੍ਹਾਂ ਸਤਗੁਰ ਭੇਟਿਆ ਮਹਲਾ 5 ਦਾਮਨੀ ਚਮਤਕਾਰ ਤਿਉਂ ਵਰਤਾਰਾ जगਖੀ ਬਾਤ ਸੁਹਾਵੀ ਸਾਈ ਨਾਨਕ ਨਾਮ ਜਪੰਦੋ ਤਿਸ ਧਣੀ ਪੌੜੀ ਸਿਮਰਤ ਸਾਸਤਰ ਸੋਧ ਸਭ ਕਿਨੈ ਕੀਮ ਨਾ ਜਾਣੀ ਜੋ ਜਨ ਭੀਟੈ ਸਾਧ ਸੰਗ ਸੋ ਹਰ ਰੰਗ ਮਾਣੀ ਸਾਚ ਨਾਮ ਕਰਤਾ ਪੁਰਖ ਇਹੀ ਰਤਨਾ ਖਾਣੀ ਮਸਤਕ ਹੋਵੈ ਲਖਿਆ ਹਰ ਸਿਮਰ ਪ੍ਰਾਣੀ ਤੋ ਸਾਦਿ ਚੈ ਸਚ ਨਾਮ ਨਾਨਕ ਮਹਿਮਾਣੀ ਸਲੋਕ ਮਹਲਾ 5 ਅੰਤਰ ਚਿੰਤਾ ਨੈਣੀ ਸੁਖੀ ਮੂਲ ਨਾ ਉਤਰੈ ਭੁਖ ਨਾਨਕ ਸੱਚੀ ਨਾਮ ਬਿਨ ਕਿਸੈ ਨਾ ਲਥੋ ਦੁਖ ਮਹਲਾ ਪੰਜਵਾਂ ਮੁਠੜੇ ਸਈ ਸਾਥ ਜਿਨਨੀ ਸਚ ਨ ਲਧਿਆ ਨਾਨਕ ਸੇਸਾ ਵਾਸ ਜਿਨਨੀ ਗੁਰ ਮਿਲ ਇਕ ਪਛਾਣਿਆ ਪੌੜੀ ਜਿਥਾ ਵੈਸਨ ਸਾਧ ਜਨ ਸੋ ਥਾਨ ਸੁਹੰਦਾ ਓਏ ਸੇਵਨ ਸਮਰਥ ਆਪਣਾ ਬਿਨ ਸਾਇ ਸਭ ਮੰਦ ਪਤਤ ਉਦਾਰਣ ਪਾਰ ਬ੍ਰਹਮ ਸੰਤ ਬੀਦ ਕਹੰਦਾ ਭਗਤ ਬਸ਼ਲ ਤੇਰਾ ਬਿਰਧ ਹਈ ਜੁਗ ਜੁਗ ਬਰਤੰਦਾ ਨਾਨਕ ਜਾਚੈ ਏਕ ਨਾਮ ਮਨ ਤਨ ਭਵੰਦਾ ਸਲੂਕ ਮਹਲਾ 5 ਜਿੜੀ ਚੋਕੀ ਪਹ ਫੁਟੀ ਬਗਨ ਬਹੁਤ ਤਰੰਗ ਅਚਰਜ ਰੂਪ ਸੰਤਨ ਰਚੀ ਨਾਨਕ ਨਾਮ ਹੈ ਰੰਗ ਮਹਲਾ 5 ਕਰ ਮੰਦਰ ਖੁਸ਼ੀਆਂ ਤਹੀ ਜਹ ਤੂੰ ਆਵਹਿ ਚਿਤ ਦੁਨੀਆਂ ਕੀਆਂ ਵਡਿਆਈਆਂ ਨਾਨਕ ਸਭ ਕੋ ਮਿੱਤ ਪੌੜੀ ਹਰ ਧਨ ਸੱਚੀ ਰਾਸ ਹੈ ਕਿਨੈ ਬਿਰਲੇ ਜਤਿ ਤਿਸੈ ਪ੍ਰਾਪਤ ਪਾਏ ਰਹੁ ਜਿਸ ਦੀ ਬਿਧਾਤਾ ਮਨ ਤਨ ਭੀਤਰ ਮੌਲਿਆ ਹਰ ਰੰਗ ਜਨ ਰਤ ਸਾਧ ਸੰਗ ਗੁਣ ਗਾਇਆ ਸਭ ਦੁੱਖ ਹੈ ਖਾਤਾ ਨਾਨਕ ਸੋਈ ਜੀਵਿਆ ਜਿਨ ਇੱਕ ਪਛਤਾ ਸਲੂਕ ਮਹਲਾ 5 ਖਖੜੀਆਂ ਸੁਹਾਵੀਆਂ ਲਗੜੀਆਂ ਅੱਕ ਕੰਠ ਬਿਰਹ ਵਿਛੋੜਾ ਧਣੀ ਸਿਉ ਨਾਨਕ ਸਹਸੈ ਗੰਠ ਮਹਲਾ 5 ਬਿਸਾਰੀ ਦੀ ਮਰ ਗਈ ਮਰ ਵੀ ਨਾ ਸਕੈ ਮੂਲ ਬੇਮਕ ਹੋਈ ਰਾਮਤੀ ਜਿਉ ਤਸ ਕਰ ਊਪਰ ਸੂਲ ਪੌੜੀ ਸੋਖਨਿਦਾਨ ਪ੍ਰਭ ਈ ਕਹੈ ਅਵਨਾਸੀ ਸੁਣਿਆ ਜਲ ਥਲ ਮਹੀਅਲ ਪੂਰਿਆ ਘਾਟ ਘਾਟ ਹਰ ਭਣਿਆ ਉੱਚ ਨੀਚ ਸਭ ਇਕਸਮਾਨ ਕੀਟ ਹਸਤੀ ਬਣਿਆ ਮੀਤ ਸਖਾ ਸੁਤ ਬੰਧ ਪੋ ਸਭ ਇਸ ਦੇ ਜਣਿਆ ਤੁਸ ਨਾਨਕ ਦੀਵਾ ਜਿਸ ਨਾਮ ਤਿਨ ਹਰ ਰੰਗ ਮਣਿਆ ਸਲੋਕ ਮਹਲਾ 5 ਜਿਨਾਂ ਸਾਸਗ ਰਾਸਨਾ ਬਿਸਰਾਈ ਹਰ ਨਾਮ ਮਨ ਮੰਤ ਤਨ ਸੇ ਸਈ ਨਾਨਕਾ ਪੂਰਨ ਸੋਈ ਸੰਤ ਮਹਲਾ 5 ਅਠੇ ਪਹਿਰ ਪੌਂਦਾ ਫੇਰਾ ਖਾਵਣ ਸੰਦੜਾ ਸੂਲ ਦੋਜਕ ਪੌਂਦਾ ਕਿਉਂ ਰਹਾ ਜਾਂ ਚੇਤਨਾ ਹੋਏ ਰਸੂਲ ਪੌੜੀ ਤਿਸੈ ਸਰੀ ਬੋਹ ਪ੍ਰਾਣੀ ਹੋ ਜਿਸ ਦਾ ਨਾਉ ਪੱਲੈ ਆਇ ਤੇਰਾ ਹੋ ਸੋਹੀ ਲਿਆ ਅਗਾਹ ਨਾਲ ਚੱਲੈ ਘਰ ਬੰਦ ਹੋ ਸੱਚ ਧਰਮ ਕਾ ਗੜ ਥਮ ਅਹਲੈ ਊਟ ਲਹਿਓ ਨਾਰਾਇਣੈ ਦੀਨ ਦੁਨੀਆ ਚੱਲੈ ਨਾਨਕ ਪਕੜੇ ਚਰਨ ਹਰ ਤਿਸ ਦਰਗਹ ਮੱਲੈ ਸਲੂਕ ਮਹਲਾ ਪੰਜਵਾਂ ਜਾਚਕ ਮੰਗੈ ਦਾਨ ਦੇਹੀ ਪਿਆਰਿਆ ਦੇਵਨ ਹਾਰ ਦਾ ਤਾਰ ਮੈਂ ਨਿਤ ਚਿਤਾਰਿਆ ਨਿਖੋਟ ਨਾ ਜਾਈ ਮੂਲ ਅਤੁੱਲ ਭੰਡਾਰਿਆ ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ ਸਲੂਕ ਮਹਲਾ 5 ਸੇਖੋ ਸਬਦ ਪਿਆਰੇ ਹੋ ਜਨਮ ਮਰਨ ਕੀ ਟੀਕ ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਈਕ ਪੌੜੀ ਓਥੈ ਅਮਰਤ ਵੰਡਿਆ ਸੁਖੀਆ ਹਰ ਕਰਨੇ ਜਮ ਕਾ ਪੰਥ ਨਾ ਪਾਈਆ ਹੈ ਫਿਰ ਨਾਹੀ ਮਰਨੇ ਜਿਸ ਨੂੰ ਆਇਆ ਪ੍ਰੇਮ ਰਸ ਤਿਸਾਹੀ ਜਰਨੇ ਬਾਣੀ ਉਚਰਹਿ ਸਾਧ ਜਨ ਅਮਿਓ ਚੱਲ ਹੈ ਚਰਣੇ ਤੇਖ ਦਰਸਨ ਨਾਨਕ ਜੀਵਿਆ ਮਨ ਅੰਦਰ ਧਰਣੇ ਸਲੂਕ ਮਹਲਾ 5 ਸਤਗੁਰ ਪੂਰਾ ਸੇਵਿਆ ਹੈ ਦੁਖਾਂ ਕਾ ਹੋਈ ਨਾਸ ਨਾਨਕ ਨਾਮ ਅਰਾਧਿਆ ਹੈ ਕਾਰਜ ਆਵੈ ਰਾਸ ਮਹਲਾ 5 ਜਿਸ ਸਿਮਰਤ ਸੰਕਟ ਛੁਟਾ ਹੈ ਆਨੰਦ ਮੰਗਲ ਬਿਸਰਾਮ ਨਾਨਕ ਜਪਿਐ ਸਦਾ ਹਰ ਨਿਮਖ ਨਾ ਬਿਸਰਉ ਨਾਮ ਪੌੜੀ ਤੇਨ ਕੀ ਸੋਭਾ ਕਿਆ ਗਣੀ ਜਿੰਨੀ ਹਰ ਹਰ ਲੱਦਾ ਸਾਦਾ ਸਰਣੀ ਜੋ ਪਵੈ ਸੋ ਛੁਟੈ ਬੱਧਾ ਗੋਣ ਗਾਵੈ ਅਵਨਾਸੀ ਆਏ ਜੋਨ ਗਰਵਨਾ ਦਦਾ ਗੁਰ ਭੀਟਿਆ ਪਾਰ ਬ੍ਰਹਮ ਹਰ ਪੜ ਬੁੱਝ ਸਮਦ ਨਾਨਕ ਪਾਇਆ ਸੋ ਧਣੀ ਹਰ ਅਗਮ ਅਗਦਾ ਸਲੂਕ ਮਹਲਾ 5 ਕਾਮਨਾ ਕਰਹੀ ਆਪਣਾ ਫਿਰ ਹੈ ਅਵਤਾਰ ਲੋਈ ਨਾਨਕ ਨਾਏ ਬਿਸਾਰਿਆ ਸੁਖ ਕਨੀਹਾ ਹੋਈ ਮਹਲਾ ਪੰਜਵਾਂ ਵਿਖਾਇ ਕਉੜ ਤਣ ਸਗਲ ਮਾਹੀ ਜਗਤ ਰਹੀ ਲਪਟਾਈ ਨਾਨਕ ਜਨ ਵਿਚਾਰਿਆ ਮੀਠਾ ਹਰ ਕਾ ਨਾਉ ਪਾਉੜੀ ਇਹ ਨਿਸ਼ਾਨੀ ਸਾਧ ਕੀ ਜਿਸ ਭੇਟ ਤਰਿਆਏ ਜਮ ਕਾਂਕਰ ਨੇੜ ਨਾ ਆਵਈ ਫਿਰ ਬੋੜ ਨਾ ਮਰੀਐ ਭਵ ਸਾਗਰ ਸੰਸਾਰ ਵਿਖੇ ਸੋ ਪਾਰ ਉਤਰੀਐ ਹਰ ਗੁਣ ਗੁੰਫੋ ਮਨ ਮਾਲ ਹਰ ਸਭ ਮਲ ਪਰ ਹਰਿ ਆਈ ਨਾਨਕ ਪ੍ਰੀਤਮ ਮਿਲ ਰਹਿ ਪਾਰ ਬ੍ਰਹਮਨਰ ਹਰਿ ਆਈ ਸਲੋਕ ਮਹਲਾ 5 ਨਾਨਕ ਆਏ ਸੀ ਪਰਵਾਣ ਹਏ ਜਿਨ ਹਰ ਬੁੱਠਾ ਚਿਤ ਗਾਲੀ ਅਲਪ ਲਾਲੀਆਂ ਕੰਮ ਨਾ ਆਵਹਿ ਮਿਤ ਮਹਲਾ ਪੰਜਵਾਂ ਪਾਰ ਬ੍ਰਹਮ ਪ੍ਰਵ ਦ੍ਰਿਸ਼ਟੀ ਆਇਆ ਪੂਰਨ ਆਗਮ ਬਿਸਮਾਦ ਨਾਨਕ RAM ਨਾਮ ਧਨ ਕੀਤਾ ਪੂਰੇ ਗੁਰ ਪ੍ਰਸਾਦ ਪੌੜੀ ਤੋ ਹੋ ਨਾ ਚਾਲੀ ਖਸਮ ਨਾਲ ਲਵ ਮੋਹ ਬਿਗੁੱਤੇ ਕਰ ਤਬ ਕਰਨ ਭਲੇ ਰਿਆ ਮਦ ਮਾਇਆ ਸੁਤੇ ਫਿਰ ਫਿਰ ਜੂਨ ਪਵਾਇਆਂ ਨ ਜਮ ਮਾਰਗ ਮੁਤੇ ਕੀਤਾ ਪਾਇਨ ਆਪਣਾ ਦੁਖ ਸੀਤੀ ਜੁਤੇ ਨਾਨਕ ਨਾਏ ਬਿਸਾਰਿਆ ਸਭ ਮੰਦੀ ਰੁਤੇ ਸਲੂਕ ਮਹਲਾ 5 ਉਠੰਦਿਆਂ ਬਹੰਦਿਆਂ ਸਬੰਧਿਆਂ ਸੁਖ ਹੋਈ ਨਾਨਕ ਨਾਮ ਸਲਾਹ ਆਏ ਮਨ ਤਨ ਸੀਤਲ ਹੋਈ ਮਹਲਾ 5 ਲਾਲਚ اٹਿਆ ਨਿਤ ਫਿਰਐ ਅਸਵਾਰਥ ਕਰੇ ਨਾ ਕੋਈ ਜਿਸ ਗੁਰ ਪੀਟੈ ਨਾਨਕ ਤਿਸ ਮਨ ਵਸਿਆ ਸੋਈ ਪੌੜੀ ਸਬੇ ਵਸਤੂ ਕੌੜੀਆਂ ਸੱਚੇ ਨਾਉ ਮਿੱਠਾ ਸਾਧ ਆਇਆ ਤਿਨ ਹਰ ਜਨ ਚਖ ਸਾਦੀ ਡਿਠਾ ਪਾਰ ਬ੍ਰਹਮ ਜਿਸ ਲਿਖਿਆ ਮਨ ਤਿਸ ਹੈ ਬੁਠਾ ਇਕਨ ਰੰਝਣ 라ਵ ਰਹੀਆ ਭਾਉ ਦੁਆ ਕੁੱਠਾ ਹਰ ਨਾਨਕ ਮੰਗਾ ਜੋੜ ਕਰ ਪ੍ਰਭ ਦੀਵਾ ਟੁੱਠਾ ਸਲੂਕ ਮਹਲਾ ਪੰਜਵਾਂ ਜਾ ਚੜੀ ਸਾਸਾਰ ਜੋ ਜਾ ਚੰਦੀ ਹੀ ਕੜੋ ਗਾਲੀ ਵਿਆਬੇਕਾਰ ਨਾਨਕ ਧਣੀ ਬਿਹੂਣੀਆਂ ਮਹਲਾ 5 ਨਿਹਜੇ ਬਿੱਦਾ ਮਨ ਪਛਾਣੂ ਬਿਰਲੋ ਥਿਓ ਜੋੜਨ ਹਾਰਾ ਸੰਤ ਨਾਨਕ ਪਾਦਰ ਪਦਰੋ ਪੌੜੀ ਸੋਈ ਸਿਵਹਿੋ ਜੀੜੇ ਦਾਤਾ ਬਖਸਿੰਦ ਕਿਲ ਵਿਖਾ ਸਭ ਬਿਨਾਸ ਹੋਣ ਸਿਮਰਤ ਗੋਬਿੰਦ ਹਰ ਮਾਰਗ ਸਾਧੂ ਦਸਿਆ ਜਪਿਐ ਗੁਰਮੰਤ ਮਾਇਆ ਸੁਆਦ ਸਭ ਫਿੱਕਿਆ ਹਰ ਮਨ ਭਵੰਦ ਧਿਆਏ ਨਾਨਕ ਪਰਮੇਸ਼ਰੈ ਜਿਨ ਦਿੱਤੀ ਜਿੰਦ ਸਲੂਕ ਮਹਲਾ 5 ਬਤ ਲੱਗੀ ਸੱਚੀ ਨਾਮ ਕੀ ਜੋ ਬੀਜੈ ਸੋ ਖਾਈ ਇਸਾ ਹੈ ਪ੍ਰਾਪਤ ਨਾਨਕ ਜਿਸ ਨੂੰ ਲਿਖਿਆ ਆਈ ਮਹਲਾ 5 ਮੰਗਣਾ ਤਾਂ ਸੱਚ ਇਕ ਜਿਸ ਤੁਸ ਦੀਵਾ ਆਪ ਜਿਤ ਖਾਦਾਏ ਮਨ ਤ੍ਰਿਪਤੀਆ ਨਾਨਕ ਸਾਹਿਬ ਦਾਤ ਪੌੜੀ ਲਾਹਾ ਜਗ ਮਹ ਸੇਖਟ ਹੈ ਜਿਨ ਹਰ ਧਨ ਰਾਸ ਦੋਤੀਆ ਭਾਉ ਨਾ ਜਾਣਨੀ ਸੱਚੇ ਦੀ ਆਸ ਨਿਹਚਲ ਏਕ ਸਰੀ ਵਾ ਹੋਰ ਸਭ ਬਿਨਾਸ ਪਾਰ ਬ੍ਰਹਮ ਜਿਸ ਬਿਸਰਾਏ ਤਿਸ ਬਿਰਥਾ ਆਸ ਕੰਠ ਲਾਏ ਜਨ ਰਖਿਆ ਨਾਨਕ ਬਲ ਜਾਸ ਸਲੂਕ ਮਹਲਾ 5 ਪਾਰ ਬ੍ਰਹਮ ਫਰਮਾਇ ਮਿਹੋ ਬੋਠਾ ਸਹਜ ਸੁਪਾਈ ਅੰਨ ਧੰਨ ਬਹੁਤ ਉਪਜਿਆ ਪ੍ਰਥਮੀ ਰਜੀ ਤਿਪਤ ਅਗਾਈ ਸਦਾ ਸਦਾ ਗੁਣ ਉਚਰਐ ਦੁਖ ਦਾਲਦ ਗਇਆ ਬਿਲਾਈ ਪੂਰਬ ਲਿਖਿਆ ਪਾਇਆ ਮਿਲਿਆ ਤਿਸੈ ਰਜਾਈ ਪਰਮੇਸ਼ਰ ਜੀ ਵਾਲਿਆ ਨਾਨਕ ਤਿਸੈ ਧਿਆਈ ਮਹਲਾ 5 ਜੀਵਨ ਪਾਦ ਨਿਰਵਾਣ ਏਕੋ ਸਿਮਰਿਆ ਦੂਜੀ ਨਾਹੀ ਜਾਏ ਕਿਨ ਬਿਦ ਧੀਰੀਐ ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ ਤਨ ਤਨ ਹੋਸੀ ਸ਼ਾਰ ਜਾਣੈ ਕੋਈ ਜਨ ਰੰਗ ਰੂਪ ਰਸ ਬਾਦ ਕੀ ਕਰਹੈ ਪ੍ਰਾਣੀਆਂ ਜਿਸ ਭੁਲਾਏ ਆਪ ਤਿਸ ਕਲ ਨਹੀਂ ਜਾਣੀਆ ਰੰਗ ਰਤੀ ਨਿਰਵਾਣ ਸੱਚਾ ਗਾਵਹੀ ਨਾਨਕ ਸਰਣ ਦੁਆਰ ਜੀ ਤੁਧ ਭਾਵਹੀ ਪੌੜੀ ਜਮਣ ਮਰਣ ਨਾ ਤਿੰਨ ਕਾਉ ਜੋ ਹਰ ਲੜ ਲਾਗੀ ਜੀਵਤ ਸੇ ਪਰਵਾਣ ਹੋਈ ਹਰ ਕੀਰਤਨ ਜਾਗੀ ਸਾਦ ਸੰਗ ਜਿਨ ਪਾਇਆ ਸਈ ਬੜ ਭਾਗੀ ਨਾਹੀਂ ਬਿਸਾਰਿਆ ਤਰਗ ਜੀਵਣਾ ਟੂਟੇ ਕਚ ਤਾਗੀ ਨਾਨਕ ਧੂੜ ਪੁਨੀਤ ਸਾਦ ਲਖ ਕੋਟ ਪਿਰਾਗੀ ਸਲੋਕ ਮਹਲਾ 5 ਤਰਨ ਸੁਬਨੀ ਖੜ ਰਤਨ ਜੁੜਾਵੀ ਹਰ ਪ੍ਰੇਮ ਪੁਰਖ ਮਨ ਬੁਠਾ ਸਬੇ ਕਾਜ ਸੁਹੇਲੜੇ ਥੀਏ ਗੁਰ ਨਾਨਕ ਸਤਗੁਰ ਟੁਠਾ ਮਹਲਾ 5 ਫਿਰਦੀ ਫਿਰਦੀ ਦਹ ਦਿਸਾ ਜਲ ਪਰਵਤ ਬਨਰਾਈ ਜਿਥੈ ਡਿਠਾ ਮਿਰਤ ਕੋ ਐਲ ਬਹਿਠੀ ਆਈ ਪੌੜੀ ਜਿਸ ਸਰਬ ਸੁਖਾਂ ਫਲ ਲੋੜਿਆ ਹੈ ਸੋ ਸੱਚ ਕਮਾਵੋ ਨੀੜਾ ਦੇਖੋ ਪਾਰ ਬ੍ਰਹਮ ਇੱਕ ਨਾਮ ਤੇ ਆਵਾਉ ਹੋਏ ਸਗਲ ਕੀ ਰੇਣਕ ਹਰ ਸੰਗ ਸਮਾਵਾਉ ਦੁਖ ਨਾ ਦੇਈ ਕਿਸੈ ਜੀ ਪਤ ਸਿਉ ਘਰ ਜਾਵਾਉ ਪਤ ਤੋ ਪੁਨੀਤ ਕਰਤਾ ਪਰਖ ਨਾਨਕ ਸੁਣਾਵਾਉ ਸਲੋਕ ਦੁਹਾ ਮਹਲਾ 5 ਇਕ ਜੇ ਸਾਜਨ ਮੈਂ ਕੀਆ ਸਰਬ ਕਲਾ ਸਮਰਥ ਜੀਉ ਹਮਾਰਾ ਖੰਨਿਆ ਹਰ ਮਨ ਤਨ ਸੰਦੜੀ ਬੱਥ ਮਹਲਾ ਪੰਜਵਾਂ ਜੇ ਕਰ ਗਹੈ ਪਿਆਰੜੇ ਤੁਦ ਨਾ ਛੋਡਾ ਮੂਲ ਹਰ ਛੋਡਨ ਸੇ ਦੁਰਜਨਾ ਪੜਹੈ ਦੋਜ ਕਾਇ ਸੂਲ ਪੌੜੀ ਸਾਵਨ ਨਿਧਾਨ ਘਰ ਜਿਸ ਦਾਈ ਹਰ ਕਰੇ ਸੋ ਹੂワイ ਜਪ ਜਪ ਜੀਵ ਹੈ ਸੰਤ ਜਨ ਪਾਪਾ ਮਲ ਤੂワイ ਚਰਨ ਕਮਲ ਹਿਰਦੈ ਵਸ ਹੈ ਸੰਕਟ ਸਭ ਖੋワイ ਗੁਰ ਪੂਰਾ ਜਿਸ ਭੇਟੀ ਆਏ ਮਰ ਜਨਮ ਨਾ ਰੋワイ ਪ੍ਰਭ ਦਰਸ ਪਿਆਸ ਨਾਨਕ ਕਣੀ ਕਿਰਪਾ ਕਰ ਦੀワイ ਸਲੋਕ ਡੱਖਣਾ ਮਹਲਾ 5 ਹੋਰੀ ਭਰਮ ਵੰਜਾਈ ਪਰੀ ਮੁਹੱਬਤ ਹਿਕ ਤੂੰ ਜਿਥੋਂ ਵੰਜੈ ਜਾਏ ਤੇ ਥਾਉ ਮੌਜੂਦ ਸੋਈ ਮਹਲਾ 5 ਚੜ ਕੈ ਘੋੜੜਾ ਕੁੰਡੇ ਪਕੜ ਹੈ ਖੂੰਡੀ ਦੀ ਖੇਡਾਰੀ ਹੰਸਾ ਸੇਤੀ ਚਤ ਉਲਾਸ ਹੈ ਕੋਕੜ ਦੀ ਓਡਾਰੀ ਪੌੜੀ ਰਸਨਾ ਉਚਰੈ ਹਰ ਸਰਬਣੀ ਸੁਣਾਏ ਸੋ ਉਤਰੈ ਮਿੱਤਾ ਹਰ ਜਸ ਲਿਖਾ ਹੈ ਲਾਏ ਭਾਵਨੀ ਸੇ ਹਸਤ ਪਵਿਤਾ ਆਠ ਸਾਠ ਤੀਰਥ ਮਾਜਨਾ ਸਭ ਪੁੰਨ ਤਨ ਕੀਤਾ ਸੰਸਾਰ ਸਾਗਰ ਤੇ ਉਤਰੇ ਵਿਖਿਆ ਗੜ ਜੀਤਾ ਨਾਨਕ ਲੜ ਲਾਇ ਉਧਾਰਨ ਦਇਓ ਸੀਬ ਅਮਿਤਾ ਸਲੋਕ ਮਹਲਾ 5 ਤੰਦੜੀ ਕੁਲਾਹ ਚਿਤਨਾ ਆਵਹਿ ਕੜੋ ਨਾਨਕ ਸੇਈ ਤਨ ਫਟਨ ਜਿਨਾਂ ਸਾਈ ਬਿਸਰਾਈ ਮਹਲਾ 5 ਪਰੇ ਤੋ ਕੀ ਤੋ ਨਦੀਵਤਾ ਤਿੰਨ ਕਰਨ ਹਾਰੀ ਸਬੇ ਸਿੱਖ ਓ ਬਾਰਿਆਨ ਪ੍ਰਭ ਕਾਜ ਸਵਾਰੇ ਨਿੰਦਕ ਪਕੜ ਪਛਾੜਿਆਨ ਝੂਠੇ ਦਰਬਾਰੀ ਨਾਨਕ ਕਾ ਪ੍ਰਭ ਵੱਡਾ ਹੈ ਆਪ ਸਾਜ ਸਵਾਰੇ ਪੌੜੀ ਪਰਾਬ ਬੇਅੰਤ ਕਿਛ ਅੰਤ ਨਾਹੀਂ ਸਭ ਤਿਸੈ ਕਰਨ ਆਗਮ ਅਗੋਚਰ ਸਾਹਿਬੋ ਜੀਆ ਕਾ ਪਰਣਾ ਹਸਤ ਦੀ ਪ੍ਰਤਪਾਲਦਾ ਭਰਨ ਪੋਖਣ ਕਰਨ ਮਿਹਰਬਾਨ ਬਖਸ਼ਿੰਦ ਆਪ ਜਪ ਸਚੀ ਤਰਨ ਜੋ ਤਦ ਭਾਵੈ ਸੋ ਭਲਾ ਨਾਨਕ ਦਾਸ ਸਰਣ ਸਲੋਕ ਮਹਲਾ 5 ਤਿੰਨਾ ਭੋਖ ਨਾ ਕਰਹੀ ਜਿਸ ਕਾ ਪ੍ਰਭ ਹੈ ਸੋਈ ਨਾਨਕ ਚਰਨੀ ਲਗਿਆ ਉਦਰਾਏ ਸਭ ਕੋਈ ਮਹਲਾ 5 ਜਾਚਕ ਮੰਗੈ ਨਿਤ ਨਾਮ ਸਾਹਿਬ ਕਰੇ ਕਬੂਲ ਨਾਨਕ ਪਰਮੇਸ਼ਰ ਜਜਮਾਨ ਤੇ ਸਹਿ ਭੋਖ ਨਾ ਮੂਲ ਪੌੜੀ ਮਨਰਤਾ ਗੋਬਿੰਦ ਸੰਗ ਸੱਚ ਭੋਜਨ ਜੋੜੇ ਪ੍ਰੀਤ ਲੱਗੀ ਹਰ ਨਾਮ ਸਿਉ ਇਹ ਹਸਤੀ ਕੋੜੇ ਰਾਜ ਮਿਲਖ ਖੁਸ਼ੀਆਂ ਕਣੀ ਧਾਈ ਮੁਖ ਨਾ ਮੂੜੇ ਟਾਡੀ ਦਰ ਪ੍ਰਭ ਮੰਗਣ ਦਰ ਕਦੀ ਨਾ ਛੋੜੀ ਨਾਨਕ ਮਨ ਤਨ ਚਾਉ ਏਹੋ ਨਿਤ ਪ੍ਰਭ ਕਉ ਲੋੜੀ ਸੋਧ ਕੀਚੀ